ਲੋ ਜੀ, ਜੇ ਤੁਹਾਡੀ ਨੀਸਾਨ ਸੈਂਟਰਾ, ਵਰਸਾ, ਆਲਟਿਮਾ ਜਾਂ ਫਿਰ ਉਹ ਕਿਹੜੀ ਉਹ ਨਿੱਕੀ ਸਾਰੀ ਰੋਗ, ਜੇ ਇਹਨਾਂ ਦੇ ਵਿੱਚ ਚੈੱਕ ਇੰਜਨ ਲਾਈਟ ਆ ਜਾਏ, ਠੀਕ ਹੈ, ਔਰ ਤੁਸੀਂ ਫਿਰ ਆਪਣਾ ਘਰ ਜਿਹੜਾ ਛੋਟਾ ਜਿਹਾ ਕੋਡ ਰੀਡਰ ਰੱਖਿਆ ਉਹਨੂੰ ਕੱਢ ਕੇ ਵੇਖੋ ਕਿ ਕੀ ਚੈੱਕ ਇੰਜਨ ਲਾਈਟ ਆਈ ਹੈ ਔਰ ਇਹ ਕੋਡ ਆ ਰਿਹਾ ਹੋਵੇ P0746 ਪ੍ਰੈਸ਼ਰ ਕੰਟਰੋਲ ਸੋਲੇਨੋਇਡ A, ਔਰ ਤੁਸੀਂ ਇਹਨੂੰ ਸਟਾਰਟ ਕਰੋ ਔਰ ਇਸ ਤਰ੍ਹਾਂ ਦੀ ਆਵਾਜ਼ ਆਏ। ਅੱਜ ਜਿੱਦਾਂ ਕਿਸੇ ਨੇ ਪੀਟਰ ਇੰਜਨ ਆਨ ਕਰ ਦਿੱਤਾ ਹੈ। ਇਹ ਕੋਈ ਇਲੈਕਟ੍ਰੀਕਲ ਇਸ਼ੂ ਨਹੀਂ ਹੈ, ਇਹ ਟਰਾਂਸਮਿਸ਼ਨ ਦੇ ਵਿੱਚ ਕੋਈ ਮਕੈਨੀਕਲ ਇਸ਼ੂ ਹੈ, ਠੀਕ ਹੈ। ਤੇ ਮੇਰੀ ਸਲਾਹ ਮੰਨੋ, ਜੇ ਇਸ ਤਰ੍ਹਾਂ ਆਵਾਜ਼ ਕਰਨ ਲੱਗ ਜਾਏ ਟਰਾਂਸਮਿਸ਼ਨ, ਨਾ ਕਿ ਤੁਸੀਂ ਯੂਜ਼ ਜਾਂ ਨਵਾਂ ਟਰਾਂਸਮਿਸ਼ਨ ਪਾਓ। ਜੇ ਕੋਈ ਤੁਹਾਨੂੰ $200-400 ਦੇਵੇ, ਉਹ ਫੜੋ ਔਰ ਇਸ ਜੰਕ ਤੋਂ ਜਾਨ ਹੀ ਛੁਡਾ ਲਓ, ਠੀਕ ਹੈ ਨਾ। ਹੋਪ ਦਿਸ ਹੈਲਪ।